सरकार चुनी गंदी घटिया सरकार की तुम रिलाय किया कि तुम नहाई घटिया कच्चे की सरकार को चुनिया मानते हो मानते हो हाथ खड़े करो सब तो घटिया सरकार जी तुम चुनी तुम गलती कर ली है हम सोचने वाली गल है गलती की पूर्ति किए करोगे इनू सुधारोगे कि गलती तो कर ली तो गलती के इवेंट के की भुगत रहे हो ता 15% डीए जरा तनखा का पाल जिन्हों मंगे की लाड़ नहीं वो भी खा रहे हैं दो मूवी सरकार दो मूवी सरकार जे एक सप हों जिन्हों तू ही कह दिता किधर भी मूह होंगे किधर भी होंगे सरकार है जरा चरित्र बोलना चरित्र बोलना यह टीवी चैनल के अंदर सोशल मीडिया के अंदर कहते कुछ करते पतंदर कुछ अजे तक भी नहीं तुम इन्हों समझ सके कि यह कि चरित्र के लोग ने कहने घटिया चरित्र के लोग ने यह केंद्र सरकार को कहते घटिया सरकार है भी घटिया साढ़े 5% महंगाई वधी 3% दिती पत्ता जे वालों का चाहिए चाली घटी नहीं तुझे तो 15% नहीं दिती उन्होंने 1.5% खाता साढ़ा साढ़े 5 की थान 3% जी रिपोर्टा पढ़िया करो साढ़े 5% महंगाई वधी तो दिता 3% चलो देता इन्होंने 15 नहीं दिता कसमिया ने दूसरी गल कहते केंद्र माड़ी माड़ी है केंद्र उन्होंने भत्ते नवे साल उन्होंने तनखा नवे साथियों से लागू करती उन्होंने भत्ते जो नहीं दिते ना तू ही सरकार ने वो पंजाब के देते 2,74,000 घटिया पन देखो तो तुम यह सुनते हो मेरा कई बार जी करना वट्टा चक के टीवी पाता जो इन्हों की शक्ल देखना इन्हें गंदे इंकलाब की शक्ल इन्हों की तुम नहीं लगती कि सच्ची ना टीवी तोड़ दो अपना नुकसान होना लिए देना टीवी फिर नहीं मिलना पीलिया पक्का बन के आ जाते भगत सिंह की पग है जी भगत सिंह के नौ के बराबर होनी तो तुम भगत सिंह बने फिरते हो रंधावा साहब ने कहा अकल देनी चार विधानसभा चोणा आ गया वो असं इतने कट्ठे नहीं होंगे रंधावा साहब अभी इतने कट्ठे नहीं होंगे असं कहते 17 जाओ ना सैक्रटेट नहीं छड़ के जाना यह तो बड़ा वाला प्लेटफॉर्म है यह टारी बार्डर आ इन रैलियां कर लिया विधानसभा घेर ली तू अजे तक नहीं मीटिंग आई इस बेशर्म बेशर्म दमू ही सरकार ने अजे तक तू नहीं बुलाया मंगे कितों मिलन गए कई कहते टेबल टाक कर लो वो 2.5 साल हो गए टेबल टाक करते मंगा मन के अजे तक पूरी नहीं हुई है फाइल उपर जाती नीचे आ जाती है की करोगे सोचो आप सोचो इको ते को हैगा एक गल एसोसिएशन नहीं करती असं किनू दईए असं किनू कहीए कि एसोसिएशन नहीं करती असं तुहानू कह दिंदे यार लोग नहीं नाल चलते जिहड़े सियाणे बंदे आ उह कहिंदे देख के चलियो लोकां ने साथ नहीं देना कितें अपना नुकसान ना असं कहिंदे इन्नी देर हो गई आ ना असीं मुलाजमां दा नुकसान होण दित्ता ना अपना होण दित्ता ते ना होण देना हुण सोचो जब कोई चीज लैनी आ कुछ ना कुछ गवाना पैदा तुम अपना कंफर्ट गवा सकते हो सोचो कि तुम अपन मंगा पिछे कुछ पैसे कट सकते हो तुम समा दे सकते हो हड़ताल होंगी है करते की है 25% बंदे हड़ताल च बैठे थे 75 रुपए छूमंतर किसी को घर का काम किसी को बच्चों का काम किसी को शॉपिंग का काम किसी को घूम फिर का शौक है लहरा लहरा लग जाए सतरंगे भोजन खाओ जो लंच हों सारे आ जाओ लंच हो गया सारे गायब हो जाओ 2:30 बजे कोई नहीं दिखता फिर कहते जी हड़ताल वो बंदे जे हड़ताल च नहीं बैठे वो कहते जूनियर बड़ी कमजोर है हड़ताल चक ली तो जे बेचारे बंदे 25% बैठे होंगे वो फॉल ही नहीं करते वो कहते ठीक है यार वो देख रहे बैठे 25% सब तो ज्यादा भुगता कौन है जेरा सब तो घट योगदान होंगे अपनी लड़ाई के सब तो वो भुगता सो दोस्तों गल है कि
कि जिन्नी देर तक आप सवे पड़चोल नहीं करते आप लड़ाई जित नहीं सकते। सोचो विचारो इन्हां दी जान जिवें कहिंदे आ वी पुरानी स्टोरियां सुनांदे वी किसे राजे दी जान तोते सीगा, तोता जिहड़ा सीगा खूह दे विच सीगा ते जदों पता लग्गिया तां उहनां ने कहा तोते दी गर्दन दब दो राजा आपे खत्म हो जूगा राज सत्ता तुहाडे कोल। एवें इन्हां दी ताकत इलैक्शन च ਉਹ ਇਲੈਕਸ਼ਨ ਨੂੰ ਇਹਨਾਂ ਨੇ ਖੜੋਣਾ ਬਣਾ ਲਿਆ, ਇੱਕ ਮਜ਼ਾਕ ਬਣਾ ਲਿਆ, ਮੀਡੀਆ ਰਾਹੀਂ ਪ੍ਰਚਾਰ ਕਰਕੇ ਗਰੀਬ ਲੋਕਾਂ ਨੂੰ ਫ੍ਰੀ ਕਰਕੇ ਤੁਹਾਡੇ ਵਿੱਚ ਕੁਝ ਬੰਦੇ ਤੋੜ ਕੇ ਵੋਟਾਂ ਲੈ ਲੈਂਦੇ ਨੇ ਤੇ ਬਾਕੀ ਜਿਹੜੀ ਆ ਮਾਸ਼ਾਅੱਲਾ ਮਸ਼ੀਨਾਂ 'ਚ ਹੈ ਹੀ ਆ ਜੋ ਮਰਜ਼ੀ ਕਰੀ ਜਾਣ। ਇੱਕ ਕਿਤਾਬ ਹੈ ਜੀਓ ਪੋਲਿਟਿਕਸ, ਪੜ੍ਹੋ ਤੁਹਾਨੂੰ ਔਕਾਤ ਪਤਾ ਲੱਗੂਗੀ ਇੰਡੀਅਨ ਪੋਲਿਟਿਕਸ ਦੀ, ਕਿਵੇਂ ਤੁਹਾਨੂੰ ਬੇਵਕੂਫ ਬਣਾਇਆ ਜਾ ਰਿਹਾ, ਕਿਵੇਂ ਆਪਾਂ ਭੇੜ ਬੱਕਰੀਆਂ ਅੱਜ ਤੱਕ ਕੀੜੇ ਮਕੌੜੇ ਜਦੋਂ ਮਰਜ਼ੀ ਰੋਣ ਦਿੱਤਾ ਪੈਰ ਨਾਲ ਜਦੋਂ ਮਰਜ਼ੀ ਮਲ ਦੋ। ਇਹ ਔਕਾਤ ਆ ਸਾਡੀ, ਇਹ ਕਿਤਾਬਾਂ ਪੜ੍ਹੋ, ਜੀਓ ਪੋਲਿਟਿਕਸ ਸਮਝੋ ਤੇ ਜਿੱਦਣ ਉਹ ਸਮਝ ਗਏ ਤੁਸੀਂ ਆਪ ਕਹੋਗੇ ਕਿ ਅਸੀਂ ਰਾਜ ਸੱਤਾ ਇਹਨਾਂ ਕੋਲ ਨਹੀਂ ਦੇਣੀ, ਇਹ ਧਾਜਾ ਜੋ ਕਿਸੇ ਕੋਲ ਹੋਣੀ ਚਾਹੀਦੀ ਆ ਜਿਹਨਾਂ ਨੂੰ ਪਤਾ ਕਿ ਸਰਕਾਰ ਵਰਕ ਕਿਵੇਂ ਕਰਦੀ ਆ, ਇਹ ਸੈਕਟਰੀਏਟ ਵਾਲਿਆਂ ਨੂੰ ਪਤਾ ਪਾਲਿਸੀ ਕਿਵੇਂ ਬਣਦੀ ਆ, ਪਾਲਿਸੀ ਫਰੇਮ ਕਿਵੇਂ ਹੁੰਦੀ ਆ ਤੇ ਉਹ ਲਾਗੂ ਕਿਵੇਂ ਕਰਾਣੀ ਹੁੰਦੀ ਆ, ਵਿਧਾਨ ਸਭਾ 'ਚ ਕੀ ਹੁੰਦਾ ਤੇ ਵਿਧਾਨ ਸਭਾ ਦੇ ਮਤੇ ਤੁਸੀਂ ਕਿਵੇਂ ਪੇਸ਼ ਕਰਦੇ ਹੋ, ਕਿਵੇਂ ਤੁਸੀਂ ਕਾਪੀਆਂ ਬਣਾਉਂਦੇ ਹੋ, ਕਿਵੇਂ ਐਮਐਲਏ ਕੋਲ ਜਾਂਦਾ ਉਹ ਰੰਗਿਆ ਰੜਾਇਆ ਸਵਾਲ ਪੁੱਛਦੇ ਆ ਉਹੀ ਰੰਗਿਆ ਰੜਾਇਆ ਜਵਾਬ ਮਿਲਦਾ, ਉਹ ਤੁਸੀਂ ਜਵਾਬ ਵੀ ਤੁਸੀਂ ਦਿੱਤਾ ਸਵਾਲ ਵੀ ਤੁਸੀਂ ਦਿੱਤਾ, ਕੀਤਾ ਇਹਨਾਂ ਨੇ ਕੀ ਕੁਛ ਵੀ ਨਹੀਂ ਤੇ ਤੁਹਾਨੂੰ ਹੀ ਅੱਖਾਂ ਦਿਖਾਉਂਦੇ ਆ, ਤੁਹਾਡੇ ਕੋਲ ਇੰਨੀਆਂ ਰਿਪੋਰਟਾਂ ਤੁਸੀਂ ਐਸੋਸੀਏਸ਼ਨ ਨੂੰ ਦਿੰਦੇ ਨਹੀਂ, ਜਦੋਂ ਧੱਕਾ ਕਰਦੇ ਆ ਉਹ ਦੋ ਸਾਨੂੰ ਅਸੀਂ ਮੀਡੀਆ 'ਤੇ ਫਲੈਸ਼ ਕਰੀਏ, ਘਰ ਦਾ ਪੇਤੀ ਲੰਕਾ ਢਾਏ ਤੇ ਜੇ ਤੁਹਾਡੇ ਨਾਲ ਪੰਗਾ ਲੈਣਗੇ ਤੇ ਤੁਸੀਂ ਇਹ ਲੰਕਾ ਢਾਉਣੀਆਂ। ਸੋਚੋ ਜੇ ਇਹਨਾਂ ਨੂੰ ਹਰਾਉਣਾ ਇਹਨਾਂ ਨੂੰ ਚੱਲਦਾ ਕਰਨਾ ਤੇ ਜੇ ਅਸੀਂ ਕਹਿੰਦੇ ਹਾਂ ਜਿਮਨੀ ਚੋਣਾਂ ਚੱਲੀਏ ਬੱਸਾਂ ਦਾ ਪ੍ਰਬੰਧ ਅਸੀਂ ਕਰਦੇ ਹਾਂ, ਥੋੜੇ ਥੋੜੇ ਤੁਹਾਡੇ ਕੋਲ ਕਲੈਕਸ਼ਨ ਲਵਾਂਗੇ ਤੇ ਬੱਸਾਂ ਕਰਦੇ ਹਾਂ, ਤੇ ਇਸ ਸਮੇਂ ਜੇ ਮੈਂ ਕਹੂੰਗਾ ਤੁਸੀਂ ਸਾਰੇ ਨੇ ਹੱਥ ਖੜੇ ਕਰਨੇ ਆ ਤੇ ਬਾਹਰ ਬੱਸਾਂ ਖੜੀਆਂ ਹੋਣਗੀਆਂ ਤੇ ਅਸੀਂ ਮਿੰਟਾਂ ਤਮਲੇ ਕਰ ਕਰਕੇ ਪਸੀਨੋ ਪਸੀਨੀ ਹੋ ਜਾਣਾ, ਪੈਸੇ ਦੇ ਕੇ ਬੱਸਾਂ ਵਾਲਿਆਂ ਨੂੰ ਘਰ ਭੇਜ ਦੇਣਾ, ਇੱਕ ਪਾਸੋਂ ਬੱਸਾਂ ਭਰਨੀ, ਇਹ ਵੀ ਸਾਡਾ ਸਿਸਟਮ ਖਤਮ। ਅਸੀਂ ਕਹਿ ਰਹੇ ਹਾਂ ਕਿ ਇਹ ਮੰਗਾਂ ਚਾਹੇ ਪੁਰਾਣੀ ਪੈਨਸ਼ਨ ਆ, ਚਾਹੇ 4-9-14, ਚਾਹੇ ਨਵੇਂ ਪੇ ਕਮਿਸ਼ਨ ਆ, ਚਾਹੇ 16-16 ਦੀ ਲੈਟਰ ਆ, ਇਹ ਸਾਰਾ ਕੁਛ ਤੁਹਾਨੂੰ ਚਾਹੀਦਾ, ਇਕੱਲੇ ਸੈਕਟਰੀਏਟ ਨੂੰ ਚਾਹੀਦਾ, ਅੱਜ ਡਾਇਰੈਕਟੋਰੇਟ ਵਾਲੇ ਇੱਥੇ ਆਏ ਆ। ਜੇ ਉਹ ਕਹਿੰਦੇ ਆ ਤੁਸੀਂ ਅੱਜ ਆਪਾਂ ਸੈਂਟਰਲ ਸਥਾਨ ਰੱਖ ਰਹੇ ਹਾਂ ਆਪਾਂ ਉੱਥੇ ਇਕੱਠੇ ਹੁੰਦੇ ਹਾਂ ਤੇ ਤੁਸੀਂ ਕਿਉਂ ਨਹੀਂ ਜਾਂਦੇ ਭਾਈ, ਅਸੀਂ 50 ਬੰਦੇ ਰਹਿ ਜਾਂਦੇ ਹਾਂ, ਤੁਸੀਂ ਕਹਿੰਦੇ ਨਹੀਂ ਜਾਂਦੇ। ਚਲੋ ਆਪਾਂ ਪਹਿਲਾਂ ਹੜਤਾਲ ਜਾ ਕੰਮ ਛੱਡੋ, ਕਲਮ ਛੱਡੋ ਹੜਤਾਲ ਕਰਤੀ ਤੇ ਅਸੀਂ ਕਹਿੰਦੇ ਹੜਤਾਲ ਕਰ ਹੀ ਦਿੱਤੀ ਆਪਾਂ ਕੰਮ ਹੀ ਨਹੀਂ ਕਰਨਾ, ਤੇ ਅੱਗੇ ਆਪਾਂ ਬੈਠੇ ਕਰਦੇ ਕੀ ਆ, ਸੈਕਟਰੀਏਟ ਕਰਦੇ ਕੀ ਆ, ਤੇ ਜੇ ਅਸੀਂ ਕਹਿੰਦੇ ਆਓ ਪੈਨ ਡਾਊਨ ਕਰੋ, ਕਲਮ ਛੋੜੋ, ਹੜਤਾਲ ਕਰੋ, ਆਓ ਆਪਣੇ ਵਹੀਕਲ ਚੱਕੋ, ਨਾਰੇ ਮਾਰਦੇ ਆਪਾਂ 17 ਚੱਲਦੇ ਆ, ਤੇ ਫਿਰ ਆਪੱਤੀ ਕੀ ਆ, ਕੀ ਹੁੰਦੇ ਜਿਹੜੇ 17 ਚੋਣਗੇ, ਜਿਹੜੇ ਮੋਹਾਲੀ ਚੋਣਗੇ, ਜਿਹੜੇ 34 ਚੋਂ ਆਉਣਗੇ, ਜਿਹੜੇ 39 ਚੋਂ ਆਉਣਗੇ, ਜਿਹੜੇ 33 ਚੋਂ ਆਉਣਗੇ, ਜਿਹੜੇ 18 ਚੋਂ ਆਉਣਗੇ, ਉਹਨਾਂ ਨੂੰ ਪੁਰਾਣੀ ਪੈਨਸ਼ਨ ਨਹੀਂ ਚਾਹੀਦੀ, ਕੀ ਉਹਨਾਂ ਨੂੰ ਪੁਰਾਣੇ ਪੇ ਸਕੇਲ ਨਹੀਂ ਚਾਹੀਦੇ ਪੰਜਾਬ ਦੇ, ਕੀ ਉਹਨਾਂ ਨੂੰ 16-16 ਦੀ ਲੈਟਰ ਕੈਂਸਲ ਨਹੀਂ ਚਾਹੀਦੀ, ਕਿ ਉਹਨਾਂ ਨੂੰ ਬੀਏ ਨਹੀਂ ਚਾਹੀਦਾ, ਚਲੋ ਸਾਰਿਆਂ ਨੂੰ ਚਾਹੀਦਾ ਤੇ ਫਿਰ ਸਾਰੇ ਇੱਕ ਤਰ੍ਹਾਂ ਦੇ ਕਿਉਂ ਨਹੀਂ ਹੁੰਦੇ, ਅਸੀਂ ਸੁਪਰੀਮ ਹੋ ਗਏ, ਅਸੀਂ ਸੈਕਟਰੀਏਟ 'ਚ, ਅਸੀਂ ਰੱਬ ਬਣ ਗਏ, ਅਸੀਂ ਕਿਉਂ ਨਹੀਂ ਸੈਕਟਰੀਏਟ ਛੱਡਦੇ। ਸੋ ਇਹ ਗੱਲਾਂ ਸੋਚੋ, ਪੈਨ ਡਾਊਨ ਕਰਾਂਗੇ, ਚੈਲੰਜ ਕਰਦਾ ਕਰਾਂਗੇ ਸਰਕਾਰ ਦੇ ਜਿਹੜੇ ਸੂਈਏ ਇੱਥੇ ਬੈਠੇ ਆ, ਜਿਹੜੀਆਂ ਉਹਦੀਆਂ ਏਜੰਸੀਆਂ, ਸੁਣ ਲਓ ਹੜਤਾਲ ਹੋਊਗੀ, ਹੁਣ ਤੁਸੀਂ ਬੰਦੇ ਨਹੀਂ ਭਰਨਾ, ਹੁਣ ਬੰਦੇ ਭਰਨਾ ਪਊ, ਸੁਪਨੇ ਆਪਾਂ ਲੈਣੇ ਵੱਡੇ ਵੱਡੇ, ਫਿਰ ਕੀ ਕਹਾਂਗੇ ਆਪਾਂ ਹਨੇਰੀ ਲਾ ਲਈ ਆ, ਕੋਈ ਨੀ ਬੋਲ ਰਿਹਾ, ਮੈਂ ਇੱਥੇ ਨੀ ਸੁਣਦੀ ਆਵਾਜ਼, ਇੱਧਰ ਨੀ ਸੁਣਦੀ, ਇੱਕ ਭਾਈ ਸਾਹਿਬ ਨੂੰ ਜ਼ੋਰ ਚੱਕ ਗਿਆ ਉਹਨਾਂ ਨੇ ਨਾਰਾ ਲਾਤਾ, ਮੈਂ ਵੀ ਲਾਤਾ, ਯਾਰ ਕਿਵੇਂ ਆਪਾਂ ਲੜਾਂਗੇ, ਥੋੜਾ ਜੋਸ਼ ਤੇ ਦਿਖਾਓ, ਜੇ ਇੱਥੇ ਜੋਸ਼ ਨਹੀਂ ਦਿਖਾ ਸਕਦੇ ਅੱਗੇ ਕੀ ਦਿਖਾਵਾਂਗੇ, ਲੜਾਂਗੇ ਕਿਵੇਂ, ਬਿਨਾਂ ਨਾਰੇ ਤੋਂ ਨਹੀਂ ਲੜ ਸਕਦੇ। ਜੇ ਗੁਰੂ ਸਾਹਿਬ ਨੇ ਬੁਲੇ ਸੋ ਨਿਹਾਲ ਦਾ ਨਾਰਾ ਦਿੱਤਾ ਸੀ ਉਹ ਇਹ ਜੰਗ ਦੇ ਮੈਦਾਨ 'ਚ ਜੀ, ਜਿਹੜੇ ਦੁਸ਼ਮਣਾਂ ਨੂੰ ਭਾਜੜਾ ਪਾਉਂਦੇ ਸੀ, ਸਾਡੀ ਇਹ ਧਾਰਮਿਕ ਲੜਾਈ ਨਹੀਂ ਆ, ਸਾਡੀ ਆਪਣੀ ਲੜਾਈ ਆ।
ਸਾਡੇ ਹੱਕਾਂ ਦੀ ਲੜਾਈ ਆ। ਇਸ ਕਰਕੇ ਸਾਡਾ ਜਿਹੜਾ ਨਾਰਾ ਉਹਦਾ ਜਵਾਬ ਦਿਓ, ਨਾ ਜਿਵੇਂ ਕੱਚ ਨਾ ਬੋ ਜਿੰਦਾਬਾਦ ਜਿੰਦਾਬਾਦ, ਸਾਡਾ ਕੱਚ ਨਾ ਬੋ ਜਿੰਦਾਬਾਦ ਜਿੰਦਾਬਾਦ, ਨਾ ਸਰਕਾਰ ਮੁੱਦਾ ਬੋ ਮੁੱਦਾਬਾਦ ਮੁੱਦਾਬਾਦ, ਤੂੰ ਮੇਰੀ ਸਰਕਾਰ ਚ ਮੁੱਦਾ ਬੋ ਮੁੱਦਾਬਾਦ ਮੁੱਦਾਬਾਦ, ਮੁੱਖ ਮੰਤਰੀ ਮੁੱਦਾ ਬੋ ਮੁੱਦਾਬਾਦ ਮੁੱਦਾਬਾਦ, ਵਿੱਤ ਮੰਤਰੀ ਮੁੱਦਾ ਬੋ ਮੁੱਦਾਬਾਦ ਮੁੱਦਾਬਾਦ। ਸੋ ਸਾਥੀਓ, ਖੇਚਲ ਅਨਕੰਫਰਟਨੈਸ ਇਹ ਤੁਹਾਨੂੰ ਸਹਿਣ ਕਰਨੀ ਪੈਣੀ ਹੈ। ਭੁੱਖ ਪਿਆਸ ਮੈਂ ਹਰ ਵਾਰੀ ਕਹਿੰਦਾ ਸਹਿਣ ਕਰਨੀ ਪੈਣੀ ਹੈ। ਥੋੜ੍ਹੀ ਜਿਹੀ ਇਹ ਸੋਚਣਾ ਪੈਣਾ ਕਿ ਜੇ ਸੰਘਰਸ਼ ਕਰਨਾ ਤਾਂ ਫਿਰ ਸੰਘਰਸ਼ ਦੇ ਰਾਹ ਤੇ ਚੱਲਣ ਲਈ ਕੋਈ ਵੀ ਔਕੜ ਕੋਈ ਵੀ ਮੁਸ਼ਕਲ ਹੋਵੇ ਉਹਦਾ ਸਾਹਮਣਾ ਕਰਨਾ ਪੈਣਾ, ਚਾਹੇ ਉਹ ਘਰੇਲੂ ਹੋਵੇ, ਚਾਹੇ ਉਹ ਡਾਕਟਰੀ ਹੋਵੇ, ਚਾਹੇ ਉਹ ਫਿਜ਼ੀਕਲੀ ਹੋਵੇ, ਚਾਹੇ ਮੈਂਟਲੀ ਹੋਵੇ। ਪਹਿਲਾਂ ਤਿਆਰ ਹੋਵੋ ਤੇ ਇਹ ਰੈਲੀ ਦਾ ਕਾਰਨ ਤੁਹਾਨੂੰ ਤਿਆਰ ਕਰਨਾ, ਤੇ ਜੇ ਤੁਸੀਂ ਤਿਆਰ ਨਹੀਂ ਅੱਗੇ ਲੜਾਈ ਨਹੀਂ ਵਧਣੀ, ਅਸੀਂ ਤੁਹਾਡੇ ਸਿਰ ਤੇ ਲੜਨਾ, ਤੁਸੀਂ ਸਾਡੀਆਂ ਮਜਾਇਲਾਂ ਹੋ, ਤੁਸੀਂ ਸਾਡੀਆਂ ਬੰਦੂਕਾਂ, ਤੁਸੀਂ ਸਾਡੇ ਹਥਿਆਰ ਹੋ। ਜੇ ਤੁਸੀਂ ਤਿਆਰ ਨਹੀਂ ਅਸੀਂ ਕਿਵੇਂ ਲੜਾਂਗੇ, ਅਸੀਂ ਕਿਵੇਂ ਜਨਰਲਾਂ ਦਾ ਰੌਲਾ ਪਾਲਾਂਗੇ। ਹੜਤਾਲਾਂ ਉਦੋਂ ਹੋਣਗੀਆਂ ਜਦੋਂ ਤੁਸੀਂ ਪ੍ਰਪੇਅਰ ਹੋ ਗਏ ਮੈਂਟਲੀ ਤੌਰ ਤੇ, ਜਦੋਂ ਫਿਜ਼ੀਕਲੀ ਠੰਡ ਸਹਿਣ ਲਈ ਤਿਆਰ ਹੋ ਗਏ, ਜਦੋਂ ਭੁੱਖੇ ਪਿਆਸੇ ਰਹਿਣ ਲਈ ਤਿਆਰ ਹੋ ਗਏ, ਘਰ ਛੱਡਣ ਲਈ ਤਿਆਰ ਹੋ ਗਏ, ਉੱਧਰ ਹੜਤਾਲਾਂ ਵੀ ਹੋ ਜਾਣਗੀਆਂ। ਤੇ ਫਿਰ ਹੜਤਾਲ ਸੈਕਟਰੀਏਟ ਕਿਉਂ ਕਰੇ, ਡਾਇਰੈਕਟੋਰੇਟ ਵੀ ਕਰਨ, ਫਿਰ ਖੇਤਰੀ ਦਫ਼ਤਰ ਕਿਉਂ ਨਾ ਕਰਨ, ਉਹ ਵੀ ਕਰਨ। ਤੇ ਜਦੋਂ ਹੜਤਾਲ ਹੋਏ ਹਾਲਾਤ ਦੇ ਅਨੁਕੂਲ ਸਰਕਾਰ ਕੋਲੋਂ ਕੁਛ ਕਰਾਉਣਾ, ਇਹ ਸੋਚ ਲੈਣਾ ਕਿ ਸਾਡੀਆਂ ਮੇਨ 15 ਮੰਗਾਂ ਤੇ ਅਸੀਂ 15 ਮੰਗਾਂ ਹੀ ਪੂਰੀਆਂ ਕਰਾਵਾਂਗੇ, ਇਹ ਵੀ ਅੱਜ ਕੱਲ੍ਹ ਪੋਸੀਬਲ ਹੋ ਗਿਆ। ਜੇ ਸਿਚੁਏਸ਼ਨ ਨਹੀਂ ਸਮਝਦੇ ਫਿਰ ਵੀ ਅਸੀਂ ਮੂਰਖਾਂ। ਤੁਹਾਡੇ ਸਰਕਾਰ ਨੇ, ਤੁਹਾਡੀ ਚੁਣੀ ਹੋਈ ਸਰਕਾਰ ਨੇ ਜਾਂ ਪੁਰਾਣੀਆਂ ਸਰਕਾਰਾਂ ਨੇ ਪੰਜਾਬ ਦਾ ਜੋ ਹਾਲਾਤ ਕਰਦੇ ਨੇ ਉਹਦੇ ਅਨੁਕੂਲ ਸਾਰੀਆਂ ਵਿੱਤੀ ਮੰਗਾਂ ਇੱਕੋ ਵਾਰ ਪੂਰੀਆਂ ਨਹੀਂ ਹੋ ਸਕਦੀਆਂ, ਮੰਨਣਾ ਪਏਗਾ। ਲੋਕ ਇੱਧਰ ਤੁਸੀਂ ਕਿਉਂ ਕਹਿੰਦੇ ਹੋ, ਕਹਿਣਾ ਪਏਗਾ, ਹਾਲਾਤਾਂ ਨੂੰ ਸਮਝਣਾ ਪਏਗਾ। ਇਹ ਘਟੀਆ ਸਰਕਾਰਾਂ ਨੇ ਮੁਫ਼ਤ ਦੇ ਕੇ, ਔਰ ਜਿਹੜੇ ਸਾਡੇ ਸਾਧਨ ਨੇ ਕੁਦਰਤੀ ਜਿੱਥੋਂ ਇਨਕਮ ਆਈਆਂ ਉਹ ਖਤਮ ਕਰ ਦਿੱਤੇ ਨੇ, ਸਾਡਾ ਟੈਕਸ ਫ੍ਰੀ ਚ ਨਹੀਂ ਜਾਂਦੇ ਨੇ, ਸਾਡਾ ਟੈਕਸ ਆਪ ਖਾਈ ਜਾਂਦੇ ਨੇ। ਸੋ ਇਹ ਪਾਲਸੀਆਂ ਕੌਣ ਚੇਂਜ ਕਰੂ, ਇਹਨਾਂ ਬਾਰੇ ਕੌਣ ਸੋਚੂ, ਇਹ ਜਿਹੜਾ ਖਜ਼ਾਨਾ ਕੌਣ ਭਰੂ, ਉਹਨਾਂ ਬਾਰੇ ਕੌਣ ਸੋਚੂਗਾ, ਉਹਨਾਂ ਬਾਰੇ ਕੌਣ ਸੋਚੂਗਾ। ਜਿੰਨੀ ਦੇਰ ਤੱਕ ਚੀਜ਼ਾਂ ਤੁਸੀਂ ਨਹੀਂ ਸੋਚਦੇ ਕਿ ਜਿੱਦੋਂ ਕੁਛ ਲੈਣਾ ਉੱਥੇ ਘੁਣ ਲੱਗ ਗਿਆ, ਦੀਮਕ ਲੱਗ ਗਈ ਆ, ਉਹ ਦੀਮਕ ਪੀਲੀਆਂ ਪੱਗਾਂ ਵਾਲੀ, ਨੀਲੀਆਂ ਪੱਗਾਂ ਵਾਲੀ, ਚਿੱਟੀਆਂ ਪੱਗਾਂ ਵਾਲੀ ਦੀਮਕ ਲੱਗੀ ਹੋਈ ਆ, ਉਹ ਦੀਮਕ ਲੱਗੀ ਆ ਜਿਹੜੀ ਘਰਾਂ ਚੋਂ ਬੋਲਦੀ ਨੀ, ਇਹ ਦੀਮਕ ਬੋਲਦੀ ਆ। ਅੱਜ ਉਹ ਦੀਮਕ ਨੰਗਲ ਚ ਬੋਲਣ ਗਈ ਹੋਈ ਆ, ਸਾਰਾ ਮੀਡੀਆ ਨਾਲ ਲੈ ਕੇ ਗਈ ਹੋਈ ਆ। ਜਿਹੜੇ ਤੁਹਾਡੇ ਪੈਸੇ ਆ ਉਹ ਲੁਟਾਏ ਜਾ ਰਹੇ ਨੇ, ਤੇ ਮੀਡੀਆ ਦਾ ਬਹੁਤ ਵੱਡਾ ਪਾਰਟ ਵੀ ਇਹਨਾਂ ਨੇ ਚੁੰਗਾਂ ਦੇ ਵਿੱਚ ਫਸ ਚੁੱਕਿਆ। ਉਹ ਰਿਪੋਰਟਰ ਨਹੀਂ, ਉਹ ਵੱਡੇ ਉਹ ਵੀ ਕਾਰਪੋਰੇਟਸ ਨੇ, ਉਹ ਤੁਹਾਨੂੰ ਕਵਰੇਜ ਦੇਣ ਨੂੰ ਤਿਆਰ ਨਹੀਂ ਹੋਣਗੇ, ਕਿਉਂਕਿ ਉਹਨਾਂ ਦੇ ਜਿਹੜੇ ਆਕਾ ਹੈਗੇ ਆ ਉਹ ਢਿੱਡ ਭਰ ਕੇ, ਜਿਹੜੇ ਢਿੱਡ ਫੁਲਾ ਕੇ ਕੁਰਸੀਆਂ 'ਤੇ ਬੈਠੇ ਉਹਨਾਂ ਦੇ ਨਿਆਰੇ ਲੱਗੇ ਹੋਏ ਨੇ। ਸੋ ਦੋਸਤੋ, ਲੜਾਈ ਲਈ ਤਿਆਰ ਹੋ, ਅਸੀਂ ਤਿਆਰ ਹਾਂ, ਹੜਤਾਲ ਲਈ ਤਿਆਰ ਹਾਂ, ਆਪਾਂ ਆਪਣੀਆਂ ਮੰਗਾਂ ਲਈ ਇਸ ਤੋਂ ਵੀ ਅੱਗੇ ਜਾਣ ਲਈ ਤਿਆਰ ਹਾਂ, ਅਸੀਂ ਤਿਆਰ ਹਾਂ ਚਾਰ ਜ਼ਮੀਨੀ ਚੋਣਾਂ ਦੇ ਵਿੱਚ ਜਾਣ ਲਈ। ਕੀ ਤੁਸੀਂ ਤਿਆਰ ਹੋ? ਤਿਆਰ ਹੋ? ਬੱਸਾਂ ਤਰੋਗੇ? ਸਵੇਰੇ ਜਾਵਾਂਗੇ, ਸ਼ਾਮੀ ਆਵਾਂਗੇ, 9 ਤੋਂ 5 ਇੱਥੇ ਆ, ਤੇ ਜੇ 9 ਤੋਂ 6-7 ਵੀ ਵੱਜ ਜਾਣਗੇ, ਤੇ ਜੇ ਹਾਲਾਤ ਜਿਵੇਂ ਸੰਧੂ ਨੂੰ ਹਰਾਇਆ ਸੀਗਾ, ਸੰਦੀਪ ਸੰਧੂ ਨੂੰ ਕਾਂਗਰਸ ਵਾਲਿਆਂ ਨੂੰ, ਉਹੀ ਇਹਨਾਂ ਨੂੰ ਹਰਾਵਾਂਗੇ। ਕੈਪਟਨ ਦੇ ਰਾਜ ਚ 10 ਕਿਲੋਮੀਟਰ ਲੰਬਾ ਜਲੂਸ ਕੱਢਿਆ ਜੀ, ਇਹਨਾਂ ਦਾ ਜਲੂਸ ਵੀ ਕੱਢਾਂਗੇ। ਤਿਆਰ ਹੋਵੋ, ਬਾਰ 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 ਇੱਕੋ ਗੱਲ ਕਹਿਣਾ, ਤਿਆਰ ਹੋਵੋ ਹਰ ਐਕਸ਼ਨ ਲਈ। ਇਹ ਨਾ ਕਹਿ ਕਰੋ ਤੁਹਾਡਾ ਐਕਸ਼ਨ ਨਹੀਂ ਸਾਡਾ ਐਕਸ਼ਨ ਸਹੀ ਹੈ, ਜਿਹਨੂੰ ਮਰਜ਼ੀ ਪੁੱਛ ਲਓ, ਜਿਹਨੂੰ ਨਹੀਂ ਪਤਾ ਉਹ ਕਹਿੰਦਾ ਐਕਸ਼ਨ ਨਹੀਂ ਆਹ ਕਰ ਦਿਓ, ਉਹ ਅਸੀਂ ਬਾਹਰ ਜਾ ਕੇ ਕੀ ਕਰਨਾ, ਇਹਨਾਂ ਨੂੰ ਹਰਾਉਣਾ, ਇਹਨਾਂ ਨੂੰ ਜਿਤਾਇਆ ਸੀ, ਇਹਨਾਂ ਨੂੰ ਹਰਾਉਣਾ ਵੀ ਆ, ਤੇ ਜਿੱਦਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਜਿਤਾਉਂਦੇ ਵੀ ਆ ਤੇ ਹਰਾਉਂਦੇ ਵੀ ਆ, ਉਦੋਂ ਇਹਨਾਂ ਤੇ ਜੋ ਮਰਜ਼ੀ ਲੈ ਲਓ। ਇਹ ਰੈਲੀਆਂ ਨਾ ਕੀ ਕਰਨਾ, ਇਹ ਰੈਲੀਆਂ
नहीं डरना, इन्हें डरना होता ना वो तीर चलाओ जिन्हें नेस्त तो नाबूद हो जान, मतलब ये खत्म हो जान, ए जिन्हें दीपक नू जिन सुसरी नू मारना ते डिल्ला मार मार के फर्श दे विच जिहड़े कारीगर वो इहो जी दवाई पाउंदे आ कि सदा लई दीमक खत्म हो जांदी आ, वो दवाई लपो कि आ दीमक पी लिया पर गाली हुण किवें खत्म करनी आ, जे खत्म करनी आ ਤਾਂ ਆਪਾਂ ਨੂੰ ਚਾਰ ਦਿਨ ਵਿੱਚ ਜਾਣਾ ਜਿਹੜੀ ਜਾਣਾ ਪਊਗਾ, ਜੇ ਜੇਕਰ ਭਾਈ ਭਾਈ ਜਥੇ ਬੰਦਿਆਂ ਨਾਲ ਐਕਸ਼ਨ ਬਣਦਾ ਤੇ ਉਹ ਕਰਾਂਗੇ, ਤੇ ਜਿੱਦਣ ਪਹਿਲਾਂ ਸਟ੍ਰਾਈਕ ਦੀ ਕਾਲ ਆ ਗਈ ਤੁਹਾਨੂੰ ਚੰਡੀਗੜ੍ਹ ਨੂੰ ਲਾਮ ਬੰਦ ਕਰ ਰਹੇ ਹਾਂ, ਕੱਲ ਹੈਲਥ ਦੇ ਵਿੱਚ ਰੈਲੀ ਆ, ਸੋ ਸਾਥੀਆਂ ਨੂੰ ਬੇਨਤੀ ਆ ਕਿ ਜਿਹੜੇ ਜਾ ਸਕਦੇ ਆ ਸਾਨੂੰ ਨਾਲ ਕੰਟੈਕਟ ਕਰ, ਆਓ ਆਪਾਂ ਹੈਲਪ ਕਰੀਏ, ਨਹੀਂ ਤੇ ਪਰਸੋਂ ਸੈਕਟਰ 17 ਚ ਰੈਲੀ ਆ, ਰਣਜੀਤ ਜੀ ਤੇ ਹੋਰ ਸਾਥੀ 17 ਚੋਂ ਆਏ ਹੋਏ ਆ, संदीप राज जी आए हुए थे, ट्रांसपोर्ट तो आए हुए थे जगजीवन जी, सो सारे आए से साडे समर्थन करन अपने साथियों ना, आपां भी जनाबां बैठे आपां भी चंगी जदों मुंडा समझिए इत्थे घूमदे आपां सतारा जाके घूमने नाले शॉपिंग कर रहे नाले शॉपिंग कर रहे पैसे फूकने चाहे डीए नहीं मिले कब्जा तुसी लैना होर ले लो। सो दोस्तों गल इस तो बाद साड़ी फूड एंड सप्लाई च फूड एंड सप्लाई के दो साथी आए हुए, इन्होंने होर साथी आए हुए, फिर अपने रैली आ लामबंदी करने तो बाद सोमवार को मीटिंग करेंगे कि आप पेन डाउन करके सतारा दे जाना, फिर जहां से ना कर दो जहां हाँ कर दो, जे जाना तो फिर अपने मन में पूछ के हाथ खड़े करो भी जाओगे सतारा जाओगे, हाथ में ना खड़े करो तुसी देर ना कीता जाओगे, जे जाओगे फिर एक्शन देने, नहीं जाना तो उधर फिर आई रैली कर देंगे, ये अब तुसी देख लो ओही रैली करनी है ते पेन डाउन करनी, ते जे पेन डाउन करनी है तो वो पेन ही डाउन करता ते फिर 78 की है ते फिर 17 की है, जे तो काम ही नहीं करना ते फिर अपन यही बिल्डिंग रोज एक्टिव मुंह देखी जाने इन्हें देखी जाने, कुछ नवा देख लो, कोई नवा फैशन देख लो, कोई नवे कपड़े देख लो, कोई नवे लोग देख लो, दुकाना लगनी है नवीं नवीं दुआरी तो उन्होंने देख लो, फिर तो नहीं शक्ति का अपने जमन लगता है नहीं कभी टीके देने ने देना। सो दोस्तों इतना ही कहूंगा, अपने आप को तैयार रखो, असी तैयार असी तुहानू तैयार कर रहे हैं, तुसी सानू तैयार करो कि असी तैयार है, चक लो फटे देख लांगे कि हजी सरकार पुठे मुंह ने उल्टा ना लमकाया, सेक्टर दी बिल्डिंग तो थले लमका लांगे जो रोड पे तो ए आप जे फिरनगे ओ इन्हां दे जेड़े नवे ते जेड़े तुसी सुचोए आ ਉਹਨਾਂ ਦੀ ਔਕਾਤ ਤੁਹਾਡੇ ਤੋਂ ਵੀ ਘੱਟ ਆ, ਤੁਹਾਡੇ ਤੋਂ ਵੀ ਘੱਟ ਆ, ਉਹਨਾਂ ਦੀ ਕੌਮ ਸਿਰ ਤੁਹਾਡੇ ਤੋਂ ਵੀ ਘੱਟ ਆ, ਉਹਨਾਂ ਨੂੰ ਤਾਂ ਕੁਝ ਲੋਕ ਦਿੱਲੀ ਤੋਂ ਚਲਾ ਰਹੇ ਨੇ, ਉਹ ਤਾਂ ਜਿਹੜੇ ਤੁਹਾਡੇ ਬਾਹਰ ਵਿਚਾਰੇ ਸਾਡੇ ਸੇਵਾਦਾਰ ਉਹਨਾਂ ਦੇ ਉੱਪਰ ਉਹਨਾਂ ਦੀ ਤੁਸੀਂ ਉੱਥੇ ਬੈਠਣ ਦੇ ਲਾਇਕ ਨਹੀਂ, ਤੁਸੀਂ ਤਾਂ ਉਹਨਾਂ ਨੂੰ ਐਮਐਲਏ ਬਣਾਤਾ, ਉਹ ਜੇ ਤੂੰ ਮੁੱਖ ਮੰਤਰੀ ਬਣਾਇਆ ਮੈਨੂੰ ਲੱਗਦਾ ਉਹ ਵੀ ਉਹਨਾਂ ਚ ਇੱਕ ਹੀ ਆ। ਸੋ ਦੋਸਤੋ ਤਿਆਰ ਹੋਵੋ, ਬਹੁਤ ਜ਼ਿਆਦਾ 250 ਚੱਲ ਰਿਹਾ ਹੁਣ, ਇਸ ਤੋਂ ਬਾਅਦ ਸਾਡੇ ਕੋਲ ਨਹੀਂ ਕਰਿਆ ਜਾਂਦਾ, ਇਸ ਲਈ ਤੋਂ ਬਾਅਦ ਸਹਿਣ ਕਰ ਸਕਦੇ ਤੁਸੀਂ ਸਹਿਣ ਕਰ ਸਕਦੇ ਮੈਨੂੰ ਨਹੀਂ ਪਤਾ, ਸੋ ਤਿਆਰੀ ਰੱਖੋ, ਅੱਜ ਦੀ ਮੀਟਿੰਗ ਇੰਨੀ ਆ, ਸਿਰਫ ਇੰਨੀ ਆਸ ਨਾਲ ਕਿ ਅੱਜ ਅਸੀਂ ਇੰਨਾ ਗਲਾ ਫਾੜਿਆ, ਸ਼ਾਇਦ ਸਾਡੇ ਇਸ ਗਲੇ ਫਾੜੇ ਨਾਲ ਤੁਹਾਡੇ ਤੇ ਕੋਈ ਅਸਰ ਹੋਇਆ ਹੋਵੇ ਤੇ ਤੁਸੀਂ ਤਿਆਰ ਹੋ ਗਏ ਹੋ ਤੇ ਆਪਾਂ ਅਗਲੇ ਐਕਸ਼ਨ ਵੱਡੇ ਨਾਲ ਵਧੀਏ, ਤੇ ਜੇ ਤੁਸੀਂ ਉੱਧਰ ਸਤਾਰਾਂ 'ਚ ਨਾ ਗਏ ਹੋ ਤੇ ਮੁੜ ਮੁੜ ਕੇ ਆਪਾਂ ਫਿਰ ਇੱਥੇ ਰੈਲੀਆਂ 'ਤੇ ਆ ਜਾਣਾ, ਇਹ ਮੇਰਾ ਵਾਦਾ, ਫਿਰ ਮੈਂ ਕਿਹਾ ਐਸੋਸੀਏਸ਼ਨ ਕੁਛ ਨਹੀਂ ਕਰਦੀ, ਅਸੀਂ ਇੰਨਾ ਕੀ ਕਰਿਆ ਕਰਾਂਗੇ, ਫਾਰਮੈਟ ਕੀ ਕਰਿਆ ਕਰਾਂਗੇ, ਅੱਧੇ ਪੌਣੇ ਘੰਟੇ ਦੀ ਰੈਲੀ ਕਰਿਆ ਕਰਾਂਗੇ, ਬੜੀ ਹੋਈ ਸੋ ਜੋ ਸਤਿ ਸ੍ਰੀ ਅਕਾਲ, ਸਾਡੀ ਜ਼ਿੰਮੇਵਾਰੀ ਪੂਰੀ ਇਹੋ ਜਿਹਾ ਕਰਨਾ, ਇਹੋ ਜਿਹਾ ਕਰ ਲਓ, ਜੇ ਸਾਡੇ ਅਨੁਕੂਲ ਚੱਲਣਾ ਤੇ ਆਪਣੇ ਆਪ ਨੂੰ ਤਿਆਰ ਰੱਖੋ, ਤੇ ਜਦ ਤੇ ਅਸੀਂ ਕਹਿੰਦੇ ਵੀਰੋ ਬਹਿ ਜਾ ਕਰੋ, ਹੁਣ ਵੀ ਤਾਂ ਭੀੜ ਦਿਖ ਰਹੀ ਹੈ, ਹੁਣ ਵੀ ਵੀਡੀਓ ਬਣਾ ਲਓ ਮੇਰੇ ਵੀਰੋ, ਤੁਸੀਂ ਵੀ ਬਣਾ ਰਹੇ, ਤੂੰ ਵੀ ਤੇਰੀ ਵੀ ਡਿਊਟੀ ਲੱਗੀ ਸੀ ਬਣਾਓ, ਦੇਖੋ ਹੁਣ ਰਸ਼ ਦਿਖ ਰਿਹਾ, ਮਨ ਖੁਸ਼ ਹੋ ਰਿਹਾ, ਤੇ ਪਹਿਲਾਂ ਆ ਕਰਕੇ 40 ਕੋਲ ਲੱਗੇ, ਪਤਾ ਨਹੀਂ ਕੀ ਹੋਇਆ, ਜਿਵੇਂ ਸੁੱਕਣੇ ਪਾਏ ਹੁੰਦੇ ਕੱਪੜੇ ਤੋਂ 40 ਕੋਲ ਜਾ ਕੇ ਪੈਣਾ, ਅੱਧੇ ਉੱਧਰ ਜਾ ਕੇ ਪਏ ਹੁੰਦੇ ਆ, ਸੋ ਇੱਕ ਤਾਂ ਦੇ ਇਕੱਠੇ ਹੋ ਜਾ ਕਰੋ, ਅਸੀਂ ਤੁਹਾਡੇ ਵਿੱਚ ਖੜੇ ਹੀ ਆ, ਸੋ ਆਪਾਂ ਨਾਰਾ ਲਾ ਕੇ ਆਪਣੀ ਇਹ ਰੈਲੀ ਨੂੰ ਕੰਪਲੀਟ ਕਰਾਂਗੇ, ਖੜੇ ਹੋ ਜਾਓ, ਨਾਰੇ ਲਾਓ, ਖੜੇ ਹੋ ਗਏ, ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।